अस्सलाम वालेकुम, मैं हूं मुश्ताक अहमद। आप देख रहे हैं मुश्ताक अहमद 53 चैनल के साथ। ठीक है, आज आए हैं हम इधर बिहाड़ी में काशिफ भाई के साथ। काशिफ भाई अस्सलाम वालेकुम। वालेकुम सलाम। काशिफ भाई, ये मक्की आपकी है? हाँ जी। ये कौन सा बीज आपने लगाया है? चाली चाली। किस मौसम में? ये मौसमी मक्की है। वो इधर किस मौसम मौसमी मक्की है? मौसमी मक्की। ठीक ठीक। चाली कितनी देर होगी आप इसको? ये 120 दिन हो गए। 120 दिन मुकम्मल हो गए। इन्हें कितनी खादा इस्तेमाल की? ये भाई जान ये 2 बोरी DAP पाई है। अच्छा। ते तकरीबन 3 बोरिया यूरिया पाई है। 3 बोरिया। इन्हें तो अलावा कोई और फार्मूला? सल्फर भी, सल्फर ए पाया है। ते उस तो बाद सल्फर कितना? सल्फर जेड़ा इन 3 किलो पाया। 3 किलो एकड़ नु। ते उस तो बाद और कुछ चीज? उस तो बाद ए होमियो केसड भी पाया है, जिंक भी पाया है। अच्छा अच्छा, होमियो केसड। ते सल्फर केड़ी कंपनी दा? सल्फर FMC दा। FMC दा। ते कद तकरीबन कितना लंबा कर जांदी है? ये तकरीबन 8 तो 10 फुट तक कम कर जांदी। 40-40 दी। 40-40 दी। सही। ते ए इस तो अगे मतलब के फिर ले आओगे तुसीं मक्की? ओ केड़ी मौसम विच आके केड़े महीने? ओ बहारिया मक्की ओनू कहंदे ने। इस तो बाद जिहड़ी ए मौसमी मक्की है, इस तो बाद जिहड़ी काश्त होनी है बहारिया मक्की है। बहारिया ओ तकरीबन पहले दे एंड तो शुरू होंदी है। पहले दे एंड ते दूसरे दे शुरू तो? शुरू तो होंदी है। अच्छा अच्छा, ए ओदों शुरू होएगी। ते इनू हुण कदों तुसीं मतलब के हाथ छत या वडाना कदों है? ए सिर्फ मौसम खराब होने की वजह ते इनू हाथ नहीं ला रहे, नहीं ते इनू फिर हाथ सैड ते करके वेखो कितनी धुंद है जी। मौसम वाकई खराब है कोई 3-4 दिनां तों इत्थे। ठीक है। तो भाई काशिफ भाई कह रहे ने जदों मौसम सैट होएगा फिर जड़ा ना असीं इन्हां नू हाथ लवा के ते अगली जड़ी फसल शुरू करांगे। खाद केड़ी कंपनी दी इस्तेमाल करदे हो? खाद जेड़ी है जी, कदी सरसब्ज़ वालियां दा DAP इस्तेमाल करीदा है ते कदी सोने वालियां दा DAP इस्तेमाल। इन्हां विच बेहतर केड़ा है? बेहतर दोनों ही कंपनियां ही ने। अच्छा। ते अपना यूरिया? यूरिया जेड़ी है सरसब्ज़ वालियां दा इस्तेमाल करीदा ज्यादा सरसब्ज़। ते ए छल्ली दा मतलब कि की साइज़ हो जांदा है, कितनियां लैणा हो जांदियां ने एक छल्ली दियां? ए तकरीबन जेड़ा 40-40 बीए ने जी, एदियां 18 तो 20 लैणा हुंदियां ने लम्मियां। हाँ जी। ते चौड़ियां मतलब कि कितनियां होनियां ने? ए चौड़ाई दे हिसाब नाल 20 लैणा हुंदियां ने, 18-20 लैणा हुंदियां। ते 18-20 लैणा चौड़ाई दे हिसाब विच। ते वजन तकरीबन कितना बन जांदा है? ए वजन तकरीबन 80 तो 90 मन दे दरमियान हुंदा। ते अगर छल्ली दा वजन हिसाब लाइए ते? नहीं, छल्ली दा वजन दा हिसाब नहीं हुंदा। नहीं, लैणा एक लंबाई जिहड़ी है 18 लैणा दी लंबाई है। आ ते तकरीबन एक लैन दे विच कोई 450 दाना हो जांदा। पूरी छल्ली दा तकरीबन 450 दाना बन जांदा। ते ए कड़े दे विच तकरीबन 14 लैना दा कड़ा है? नहीं जी, ए 16 तो 18 हो जांदियां। ते लंबाई फिर ज्यादा है? हां जी, लंबाई ज्यादा है। सही लंबाई ज्यादा जी। ए देखो ना माशाल्लाह चंगा साइज है छल्ली दा। ठीक है, तकरीबन गेठ दी छल्ली है ते कद भी बड़ा सोहना है। अल्लाह पाक नसीब करे रोजी देवे। ਇਹਦੇ ਤੋਂ ਇਲਾਵਾ ਹੋਰ ਵੀ ਕੋਈ ਕਾਸ਼ਤ ਬੀਜ ਕਰਦੇ ਜਾਂ ਇਕੱਲੀ ਮੱਕੀ? ਨਹੀਂ, ਇਹ ਮੱਕੀ ਨਹੀਂ, ਸਿਰਫ ਮੱਕੀ ਕਾਸ਼ਤ ਕੀਤੀ ਹੈ। ਕੋਈ 3-4 ਕਿੱਲੇ ਨੇ ਜਿਹੜੀ ਕਣਕ ਕਾਸ਼ਤ ਕੀਤੀ ਹੈ ਬਕਾਇਆ ਸਾਰੀ ਮੱਕੀ ਉਹ ਘਰ ਵਾਸਤੇ। ਹਾਂਜੀ ਸਹੀ ਸਹੀ। ਤੇ ਇਹ ਟਾਂਡੇ ਜਿਹੜੇ ਨੇ ਵੇਚ ਵੁਛ ਦਿੰਦੇ ਹੋ ਬਾਅਦ ਵਿੱਚ? ਨਹੀਂ ਜੀ, ਬਾਅਦ ਵਿਕਦੇ ਤੇ ਕੋਈ ਨਹੀਂ, ਇਹ ਮਾਲ ਵਾਲੇ ਵੱਢ ਕੇ ਲੈ ਜਾਂਦੇ ਨੇ ਟਾਂਡੇ। ਅੱਛਾ, ਵਿਕਦੇ ਨਹੀਂ ਇੱਥੇ? ਇਹ ਵਿਕਦੇ ਨੇ। ਸਹੀ, ਟਾਂਡੇ ਲੈ ਜਾਂਦੇ ਨੇ। ਤੇ ਇਹ ਕੀ ਮਿਹਨਤ ਲੱਗ ਜਾਂਦੀ ਹੈ ਮਤਲਬ ਕਿ? ਇਸ ਤੋਂ ਬਾਅਦ ਕੋਈ ਪਾਣੀ ਛਾਣੀ ਦਾ ਵੀ ਹੈ ਕੋਈ ਮੋੜ? ਕੋਈ ਨਹੀਂ। ਨਹੀਂ, ਇਸ ਤੋਂ ਬਾਅਦ ਪਾਣੀ ਕੀ ਲੱਗਣਾ, ਹੁਣ ਇਹ ਫੁੱਲ ਤਿਆਰ ਹੈ, ਹੁਣ ਇਹਨੂੰ ਪਾਣੀ ਕੀ ਲਾਣਾ? ਅੱਛਾ, ਪਾਣੀ ਨਹੀਂ ਲਾਣਾ। ਇਹ ਬੀਜਣ ਤੋਂ ਬਾਅਦ ਕਿਤਨਾ ਪਾਣੀ ਲਾਉਂਦੇ ਹੋ? ਇਹ ਤਕਰੀਬਨ ਇਹ ਹਫਤੇ ਦੇ ਵਿੱਚ ਇੱਕ ਪਾਣੀ ਲੱਗਦਾ ਹੈ, ਤਕਰੀਬਨ 3 ਮਹੀਨੇ ਨੂੰ ਪਾਣੀ ਲਾਉਣਾ ਹੁੰਦਾ ਤੇ 12 ਪਾਣੀ ਤਕਰੀਬਨ ਲੱਗ ਜਾਂਦੇ ਨੇ। 12 ਪਾਣੀ। ਤੇ ਇਹ ਪਹਿਲੀ ਖਾਦ ਜਿਹੜੀ ਦੂਸਰੇ ਪਾਣੀ ਵਿੱਚ? ਆ ਉਹ ਕਦੀ ਖਾਦ ਜਿਹੜੀ ਇਹ ਕਾਸ਼ਤ ਕਰਨ ਤੋਂ ਪਹਿਲਾਂ ਪਾ ਲਈ ਦੀ ਹੈ DAP, ਤੇ ਕਦੀ ਬਾਅਦ ਚੋਂ ਕਾਸ਼ਤ ਕਰਕੇ ਉਸ ਤੋਂ ਬਾਅਦ ਲਾ ਲਈ ਦੀ। ਇਹ ਟਾਈਮ ਵੇਖ ਕੇ ਉਤਲੀ ਜਿਹੜੀ ਫਸਲ ਗੱਡਣੀ ਉਹਨੂੰ ਤਕਰੀਬਨ 25-26 ਪਾਣੀ ਲੱਗ ਜਾਂਦੇ ਨੇ ਗਰਮੀ ਵਾਲੀ? ਆਹੋ, ਤਕਰੀਬਨ 120 ਦਿਨ ਦੀ ਫਸਲ ਹੈ, ਤਕਰੀਬਨ ਉਹਨੂੰ ਕਦੀ ਤੀਸਰੇ ਦਿਨ ਵੀ ਪਾਣੀ ਲੱਗਦਾ, 8ਵੇਂ ਦਿਨ ਵੀ ਪਾਣੀ ਲੱਗਦਾ ਉਹ ਪਾਣੀ ਦੀ। ਇਹ ਸਾਲ 3 ਫਸਲਾਂ ਫਿਰ ਜਾਂ? 2 ਫਸਲਾਂ ਸਾਲ ਦੀਆਂ ਹੁੰਦੀਆਂ। ਸਾਲ ਦੀਆਂ 2, ਬਾਕੀ ਰੈਸਟ ਦਿੰਦੇ ਹੋ ਜ਼ਮੀਨ ਨੂੰ ਤੁਸੀਂ? ਆਹ, ਕੋਈ 2 ਮਹੀਨੇ ਨੂੰ ਰੈਸਟ ਵੀ ਮਿਲਣਾ ਹੁੰਦਾ। ਸਹੀ ਸਹੀ। ਇਹ 2-3 ਮਹੀਨਿਆਂ ਚ ਤਿਆਰ ਹੋ ਜਾਂਦੀ ਹੈ ਮਤਲਬ ਕਿ 120 ਦਿਨ 3 ਮਹੀਨੇ? ਆਹ, 3 ਮਹੀਨੇ ਨਹੀਂ, 4, ਇਹ ਤਕਰੀਬਨ 100 ਦਿਨ ਦੇ ਵਿੱਚ ਤਿਆਰ ਹੋ ਜਾਂਦੀ ਹੈ। ਅੱਛਾ, ਉਤਲਾ ਬੀ ਕਿਹੜਾ ਲਾਣਾ ਜੇ? ਉਤਲਾ ਬੀ ਲਾਣਾ 67-24। ਅੱਛਾ ਭਾਈ ਕਾਸ਼ਿਫ, ਜਿਹੜਾ ਤੁਸੀਂ ਇਹ ਗੁੜ ਦਾ ਦੱਸਿਆ ਸਾਨੂੰ ਪਹਿਲੇ,
ਤੇ ਉਹ ਗੁੜ ਦਾ ਕੀ ਮਤਲਬ ਕਹਿੰਦੇ ਨਾਲ ਹੈ ਕਨੈਕਸ਼ਨ ਖਾਦ ਦੇ ਨਾਲ ਜਿਹੜਾ ਤੁਸੀਂ ਡੀਏਪੀ ਖਾਦ ਦੇ ਉਹ ਜੀ ਇਹ ਜ਼ਮੀਨ ਕਈ ਜ਼ਮੀਨਾਂ ਹੁੰਦੀਆਂ ਨੇ ਤਾਕਤ ਵਾਲੀਆਂ ਨਹੀਂ ਹੁੰਦੀਆਂ ਉਹਨੂੰ ਜ਼ਮੀਨਾਂ ਨੂੰ ਕੈਲਸ਼ੀਅਮ ਦੀ ਬੜੀ ਜ਼ਰੂਰਤ ਹੁੰਦੀ ਹੈ ਇਹ ਗੁੜ ਜਿਹੜੀ ਹੈ ਇਹ ਕੈਲਸ਼ੀਅਮ ਦਾ ਇਹ ਕੈਲਸ਼ੀਅਮ ਵਾਲਾ ਇੱਕ ਰੋਲ ਅਦਾ ਕਰਦੀ ਹੈ ਇਸ ਵਜ੍ਹਾ ਤੋਂ ਕਈ ਜ਼ਿਮੀਦਾਰ ਇਹਨੂੰ ਡੀਏਪੀ ਦੇ ਨਾਲ ਇਸਤੇਮਾਲ ਕਰਦੇ ਨੇ ਛੱਲੀ ਮਜ਼ਬੂਤ ਵਜ਼ਨ ਜ਼ਿਆਦਾ ਦੇਣ ਲਈ ਜ਼ਮੀਨ ਨੂੰ ਤਾਕਤ ਦੇਣ ਵਾਸਤੇ ਉਸ ਤੋਂ ਇਲਾਵਾ ਇਹ ਛੱਲੀ ਨੂੰ ਵੀ ਜ਼ਿਆਦਾ ਮਜ਼ਬੂਤ ਕਰਦੀ ਹੈ ਅੱਛਾ ਗੁੜ ਕਿਤਨਾ ਇੱਕ ਏਕੜੇ 'ਚ ਤਕਰੀਬਨ ਤਕਰੀਬਨ 5 to 10 kilos ਇੱਕ ਏਕੜ ਨੂੰ ਪਾ ਦਿੰਦੇ ਨੇ ਗੁੜ 5 to 10 kilos ਖਾਦ ਕਿਹੜੀ 'ਚ ਇਹ ਡੀਏਪੀ ਦੇ ਨਾਲ ਪਾ ਦਿੰਦੇ ਨੇ ਖੋਰ ਕੇ ਕਦੀ ਯੂਰੀਆ ਡੀਏਪੀ ਇਕੱਠੀ ਮਿਕਸ ਕਰਕੇ ਪਾ ਦਿੰਦੇ ਨੇ ਰਕਬਾ ਜਿਹੜਾ ਹੁੰਦਾ ਉਹਨੂੰ ਵੀ ਚਲ ਚੁਲ ਜਾਂਦਾ ਉਹ ਨਹੀਂ ਇਹ ਕੱਚੇ ਰਕਬੇ ਨੂੰ ਪਾਈ ਜਾਂਦੀ ਕਿਉਂ ਇਹ ਹੁੰਦੀ ਕੈਲਸ਼ੀਅਮ ਹੁੰਦਾ ਹੈ ਕੈਲਸ਼ੀਅਮ ਜ਼ਮੀਨ ਨੂੰ ਤਾਕਤ ਦਿੰਦਾ ਤੇ ਇਹ ਹੁਣ ਆਪਣੀ ਜਿਹੜੀ ਹੈ ਇਹ ਜ਼ਮੀਨ ਦੀ ਜਿਹੜੀ ਮਿੱਟੀ ਹੈ ਕੱਚੀ ਪੱਕੀ ਕੱਛ ਬਾਈ ਪੱਕੇ ਵਾਟਰ ਰਕਬਾ ਇਹ ਪੱਕੇ ਵਾਟਰ ਰਕਬਾ ਇਹ ਪੱਕੇ ਵਾਟਰ ਰਕਬਾ ਸਹੀ ਵਾਕਈ ਪੱਕੇ ਵਾਟੇ ਅਗਾਂ ਤੇ ਨਹੀਂ ਆ ਪੋਲੀ ਜਿੱਥੇ ਮਿੱਟੀ ਪਈ ਹੈ ਵੇਖੋ ਪੱਕੇ ਵਾਟ ਦਾ ਰਕਬਾ ਭਾਈ ਹੋਰੀ ਇਹਨਾਂ ਨੂੰ ਪਾਉਂਦੇ ਨੇ ਗੁੜ ਵੀ ਇਹ ਭਾਈ ਹੋਰੀ ਪਾਉਂਦੇ ਨੇ ਗੁੜ ਵੀ ਇਹਨਾਂ ਨੂੰ ਠੀਕ ਹੈ 5 to 10 kilos ਇੱਕ ਏਕੜ ਨੂੰ ਖਾਦ ਡੀਏਪੀ ਭਾਈ ਜਾਨ ਡੀਏਪੀ ਖਾਦ ਦੇ ਵਿੱਚ ਮਿਕਸ ਕਰਕੇ ਖੋਰ ਕੇ ਤੇ ਭਾਈ ਹੋਰਾਂ ਦਾ ਕਹਿਣ ਕਿ ਛੱਲੀ ਦਾ ਸਾਇਜ਼ ਫਿਰ ਅੱਲਾ ਦੇ ਹੁਕਮ ਨਾਲ ਜ਼ਿਆਦਾ ਹੁੰਦਾ ਹੁਣ ਵੇਖੋ ਨਾ ਕਿ ਇਹਨੂੰ ਪਾਇਆ ਨੇ ਇਹਨੂੰ ਕਿਤਨਾ ਪਾਇਆ ਗੁੜ ਇਹਨੂੰ 5 kilos ਪਾਇਆ 5 kilos ਗੁੜ ਪਾਇਆ ਹਾਂਜੀ ਪਹਿਲੇ ਦੂਸਰੇ ਪਾਣੀ ਚ ਇਹਨੂੰ ਦੂਸਰੇ ਪਾਣੀ ਦੇ ਵਿੱਚ ਪਾਇਆ ਅੱਛਾ ਦੂਜੇ ਪਾਣੀ ਚ ਪਾਇਆ ਵੇਖੋ ਸਾਰੀ ਛੱਲੀ ਦਾ ਮਾਸ਼ਾਅੱਲਾ ਸਾਇਜ਼ ਬੜਾ ਦੂਜੇ ਪਾਣੀ ਦੇ ਵਿੱਚ ਛੋਟਾ ਛੋਟਾ ਪੌਦਾ ਸੀ ਉਦੋਂ ਯੇ ਦੇਖਤੇ ਰਹੇ ਭਾਈ ਜਾਨ ਕਾਸ਼ੂ ਭਾਈ ਕੀ ਮੱਕੀ ਜਿਸਕੋ ਹਮਨੇ ਬਤਾਇਆ ਕਿ ਗੁੜ ਵੀ ਯੇ ਇਸਕੋ ਡਾਲਤੇ ਹੈ ਖਾਦੋਂ ਕੇ ਸਾਥ ਸਾਥ ਜੋ ਕਿਸੇ ਨੇ ਆਪਕੋ ਨਹੀਂ ਬਤਾਇਆ ਅਬ ਤੱਕ ਕਿ ਗੁੜ ਕਾ ਮੱਕੀ ਮੇ ਕਿਆ ਰੋਲ ਹੈ ਕਿਆ ਫਾਇਦਾ ਦੇਤਾ ਹੈ ਗੁੜ ਸਭ ਸੇ ਜ਼ਿਆਦਾ ਗੁੜ ਠੀਕ ਹੈ ਤੋ ਮੈਂ ਹੂੰ ਮੁਸ਼ਤਾਕ ਅਹਿਮਦ ਆਪ ਦੇਖ ਰਹੇ ਹੈ ਮੇਰਾ ਚੈਨਲ ਮੁਸ਼ਤਾਕ ਅਹਿਮਦ 53 ਠੀਕ ਹੈ ਆਪ ਮੇਰੇ ਚੈਨਲ ਕੋ ਸਬਸਕ੍ਰਾਈਬ ਕਰਨਾ ਨਾ ਭੁਲੀਏਗਾ ਨਾਲ ਘੰਟੀ ਕਾ ਬਟਨ ਔਰ ਲਾਈਕ ਜ਼ਰੂਰ ਕਰੇ ਠੀਕ ਹੈ ਇਸ ਬਾਅਦ ਫਿਰ ਆਪਕੋ ਨਈ ਨਈ ਹਮ ਵੀਡੀਓ ਦਿਖਾਏਂਗੇ ਖੁਦਾ ਹਾਫਿਜ਼।